ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੀ ਕੇ ਡੀ ਚੈਨਲ 'ਤੇ ਦੇਸ਼ ਅਤੇ ਵਿਦੇਸ਼ ਵਿੱਚ ਬੈਠੀ ਸਮੂਹ ਸੰਗਤ ਨੂੰ ਸਤਿਗੁਰੂ ਮਹਾਰਾਜ ਦੀ ਬਖਸ਼ਿਸ਼ ਕੀਤੀ ਫਤਿਹ ਪ੍ਰਵਾਨ ਕਰਦੇ ਜੀ। ਅੱਜ ਸਾਨੂੰ ਬੇਹੱਦ ਖੁਸ਼ੀ ਹੈ ਕਿ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਸਰਦਾਰ ਨਿਰਮਲ ਸਿੰਘ ਜੀ ਸਾਡੇ ਵਿੱਚ ਹਾਜ਼ਰ ਹੋਏ ਹਨ। ਉਹ ਸਮੂਹ ਦੇਸ਼ ਵਿਦੇਸ਼ ਵਿੱਚ ਵੱਸਦੀਆਂ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਮੈਂ ਬੇਨਤੀ ਕਰਾਂਗਾ ਕਿ ਸਰਦਾਰ ਨਿਰਮਲ ਸਿੰਘ ਜੀ ਨੂੰ ਕਿ ਉਹ ਇਸ ਬਾਰੇ ਜ਼ਰੂਰ ਦੱਸਣ ਕਿ ਪਿਛਲੇ 7 ਮਹੀਨਿਆਂ ਤੋਂ ਉਹਨਾਂ ਨੇ ਸਤਿਗੁਰ ਨੇ ਇਹ ਜੋ ਸੇਵਾ ਬਖਸ਼ੀ ਹੈ ਉਹ ਸੇਵਾ ਉਹਨਾਂ ਨੇ ਲਈ ਹੈ। ਇਹਨਾਂ 7 ਮਹੀਨਿਆਂ ਦੇ ਸਫ਼ਰ ਬਾਰੇ ਆਪਣੇ ਕੁਝ ਵਿਚਾਰ ਸਾਡੇ ਨਾਲ ਸਾਂਝੇ ਕਰਨ। ਸਰਦਾਰ ਨਿਰਮਲ ਸਿੰਘ, ਦੇਸ਼ ਅਤੇ ਵਿਦੇਸ਼ ਦੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਟੇਕ ਓਵਰ ਕੀਤਿਆਂ 7 ਮਹੀਨੇ ਹੋ ਗਏ ਨੇ। 7 ਮਹੀਨਿਆਂ ਤੋਂ ਪਹਿਲਾਂ ਜਿੰਨਾ ਚਰਨਜੀਤ ਸਿੰਘ ਚੱਡੇ ਨੇ ਚੀਫ ਖਾਲਸਾ ਦੀਵਾਨ ਦੀ ਛਵੀ ਨੂੰ ਖਰਾਬ ਕੀਤਾ ਸੀ, ਉਹਨੂੰ ਸਵਾਰਨ ਵਾਸਤੇ ਅਸੀਂ ਪੂਰੇ ਯਤਨਸ਼ੀਲ ਹਾਂ। ਜਿਸ ਦਿਨ ਅਸਾਂ ਟੇਕ ਓਵਰ ਕੀਤਾ ਸੀ, ਅਸੀਂ ਸਾਰੀ ਟੀਮ ਨੇ ਗੁਰੂ ਰਾਮਦਾਸ ਦੇ ਦਰਬਾਰ 'ਤੇ ਜਾ ਕੇ ਹਾਜ਼ਰੀ ਭਰ ਕੇ ਸਾਰਿਆਂ ਨੇ ਗੁਰੂ ਸਾਹਿਬ ਕੋਲ ਅਰਦਾਸ ਕੀਤੀ ਸੀ ਕਿ ਸੱਚੇ ਪਾਤਸ਼ਾਹ, ਜੇ ਸਾਨੂੰ ਤੂੰ ਸੇਵਾ ਬਖਸ਼ੀ ਆ ਤਾਂ ਅਸੀਂ ਤਨੋ ਮਨੋ ਤੁਹਾਨੂੰ ਇਸ ਗੁਰੂ ਘਰ, ਇਸ ਚੀਫ ਖਾਲਸਾ ਦੀਵਾਨ ਦੀ ਸੇਵਾ ਕਰੀਏ। ਸੋ ਅਸੀਂ ਯਤਨ ਕਰ ਰਹੇ ਹਾਂ ਕਿ ਜਿੰਨੀਆਂ ਵੀ ਪਿੱਛੇ ਹੋਈਆਂ ਗਲਤੀਆਂ ਉਹਨਾਂ ਨੂੰ ਸੁਧਾਰਿਆ ਜਾ ਸਕੇ। ਜਿੰਨੀਆਂ ਇਹਨਾਂ ਨੇ ਕੁਝ ਪਰਚੇਜ਼ ਗਲਤ ਕੀਤੀਆਂ ਨੇ, ਕੁਝ ਲੋਕਾਂ ਕੋਲ ਪੈਸੇ ਵੱਧ ਲੈਂਦੇ ਰਹੇ ਨੇ, ਜਿਵੇਂ ਕਿ ਕਿਤਾਬਾਂ ਦੇ ਵਿੱਚ ਬਹੁਤ ਵੱਡੀ ਠੱਗੀ ਮਾਰੀ ਗਈ ਆ। ਮਿਸਾਲ ਦੇ ਤੌਰ 'ਤੇ ਇੱਕ ਨਰਸਰੀ ਦਾ ਸੈੱਟ ਜਿਹੜਾ ਬੱਚਿਆਂ ਨੂੰ ਵੇਚਿਆ ਗਿਆ ਉਹ 1,200 ਰੁਪਏ, 1,070 ਰੁਪਏ ਤੱਕ ਬੱਚਿਆਂ ਕੋਲੋਂ ਪੈਸੇ ਲੈ ਗਏ ਨੇ, ਜਦੋਂ ਕਿ ਉਹਦੀ ਓਰੀਜਨਲ ਕੀਮਤ 270 ਰੁਪਏ ਸੀ। 800 ਰੁਪਇਆ ਉਹ ਕਿੱਥੇ ਗਿਆ, ਕਿਵੇਂ ਗਿਆ, ਉਹ ਪਿਛਲੀ ਮੈਨੇਜਮੈਂਟ ਚਰਨਜੀਤ ਸਿੰਘ ਚੱਡੇ ਨੇ ਕੀ ਕੀਤਾ ਉਹ ਗੁਰੂ ਜਾਣਦਾ, ਪਰ ਬੱਚਿਆਂ ਦੇ ਮਾਂ ਪਿਓ ਉਸ ਪੈਸੇ ਨਾਲ ਠੱਗੇ ਗਏ ਨੇ ਅਤੇ ਮੈਕਸੀਮਮ ਨੁਕਸਾਨ ਹੋਇਆ। ਮੇਰੀ ਸਮਝ ਨਾਲ, ਮੈਂ ਪਿੱਛੇ ਜਿਹੇ ਮੇਰੀ ਸਾਰੀ ਟੀਮ ਨੇ ਇਨਕੁਆਇਰੀ ਕਰਾਈ ਸੀ, ਉਸ ਇਨਕੁਆਇਰੀ ਦੇ ਦੌਰਾਨ ਦੇ ਵਿੱਚ ਇੰਨਾ ਵੱਡਾ ਫਰਕ ਕੱਢਿਆ ਗਿਆ ਕਿ 1 ਸਾਲ ਦੇ ਵਿੱਚ 11-12 ਕਰੋੜ ਰੁਪਏ ਦਾ ਫਰਕ ਹੈ ਸਿਰਫ ਕਿਤਾਬਾਂ ਦੇ ਵਿੱਚ। ਇਸ ਤੋਂ ਇਲਾਵਾ ਵਰਦੀਆਂ ਵੱਖਰੀਆਂ ਨੇ, ਕੰਸਟਰਕਸ਼ਨ ਦੇ ਕੰਮਾਂ ਵਿੱਚ ਕੀ ਘਪਲੇ ਕੀਤੇ ਨੇ ਉਹਦੇ ਬਾਰੇ ਅਸੀਂ ਦੇਖ ਰਹੇ ਹਾਂ, ਉਹਦੇ ਬਾਰੇ ਸਾਰੀ ਛਾਣ ਬੀਨ ਕਰਕੇ ਉਹ ਸੰਗਤਾਂ ਦੇ ਰੂਪ ਨੂੰ ਸਾਰਾ ਕੁਝ ਦੱਸਾਂਗੇ। ਸਿੱਖੀ ਅਤੇ ਸਿੱਖਿਆ ਚੀਫ ਖਾਲਸਾ ਦੀਵਾਨ ਦੇ ਮੁੱਢਲੇ ਸਿਧਾਂਤਾਂ ਵਿੱਚ ਹੋਵੇਗਾ, ਇਸ ਬਾਰੇ ਤੁਸੀਂ ਕੀ ਯਤਨ ਕਰ ਰਹੇ? ਜਦੋਂ ਚੀਫ ਖਾਲਸਾ ਦੀਵਾਨ ਦੀ ਸਥਾਪਨਾ ਕੀਤੀ ਭਾਈ ਸਾਹਿਬ ਭਾਈ ਵੀਰ ਸਿੰਘ ਹੋਣਾ ਅਤੇ ਉਹਨਾਂ ਦੇ ਸਾਥੀਆਂ ਨੇ, ਉਹਨਾਂ ਦਾ ਉਦੇਸ਼ ਚੀਫ ਖਾਲਸਾ ਦੀਵਾਨ ਦੀ ਸਥਾਪਨਾ ਉਦੇਸ਼ ਸਿੱਖੀ ਅਤੇ ਸਿੱਖਿਆ ਰੱਖਿਆ ਗਿਆ ਸੀ। ਉਸ ਉਦੇਸ਼ ਦੇ ਨਾਲ ਅੱਜ ਤੱਕ ਪਿੱਛੇ ਜਿੰਨਾ ਵੀ ਚੀਫ ਖਾਲਸਾ ਦੀਵਾਨ ਦੀ ਡਿਵੈਲਪਮੈਂਟ ਹੋਈ ਹੈ ਉਹ ਇਸੇ ਢੰਗ ਨਾਲ ਹੋਈ ਆ। ਅਸੀਂ ਵੀ ਸਿੱਖੀ ਅਤੇ ਸਿੱਖਿਆ ਨੂੰ ਅੱਗੇ ਮੂਹਰੇ ਰੱਖ ਕੇ ਇੱਕ ਇਹ ਸਾਰਾ ਕਾਰਵਿਹਾਰ ਕਰ ਰਹੇ ਹਾਂ। ਸਿੱਖੀ ਵਾਸਤੇ ਬੱਚਿਆਂ ਨੂੰ ਪ੍ਰੇਰਨਾ ਦੇ ਰਹੇ ਹਾਂ ਕਿ ਬੱਚੇ ਗੁਰੂ ਨਾਲ ਜੁੜਨ। ਸਭ ਤੋਂ ਵੱਡਾ ਉਪਰਾਲਾ ਗੁਰੂ ਨਾਨਕ ਸਾਹਿਬ ਦੇ ਇਸ 550 ਸਾਲਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅਸੀਂ ਬੱਚਿਆਂ ਨੂੰ ਜਪਜੀ ਸਾਹਿਬ ਕੰਠ ਕਰਾ ਰਹੇ ਹਾਂ। ਜੇ ਸਾਡੇ ਸਕੂਲਾਂ 'ਚ 50,000 ਬੱਚਾ ਪੜ੍ਹ ਰਿਹਾ ਅਤੇ 50,000 ਬੱਚਾ ਪਲੱਸ ਅਧਿਆਪਕ ਪਲੱਸ ਬਾਕੀ ਦਾ ਸਟਾਫ ਸਾਡੇ ਮੈਂਬਰ ਸਾਰਿਆਂ ਨੂੰ ਜਪਜੀ ਸਾਹਿਬ ਕੰਠ ਹੋਣਾ ਬਹੁਤ ਜ਼ਰੂਰੀ ਹੋਵੇਗਾ। ਚੀਫ ਖਾਲਸਾ ਦੀਵਾਨ ਦਾ ਇੱਕ ਅਦਾਰਾ ਔਰਫਨੇਜ ਹੈ ਜਿੱਥੇ ਤਕਰੀਬਨ 300 ਬੱਚਿਆਂ ਪਰਵਰਿਸ਼ ਕਰ ਰਿਹਾ ਅਤੇ ਵਿੱਦਿਆ ਪ੍ਰਾਪਤ ਕਰ ਰਿਹਾ। ਇਹਦੀ ਵੇਖ ਦੇਖ ਉਸਤਾਦ ਭਾਗ ਸਿੰਘ ਅਨਖੀ ਅਤੇ ਪ੍ਰੋਫੈਸਰ ਵਰਿਆਮ ਸਿੰਘ ਕਰ ਰਹੇ ਹਨ। ਇੱਥੇ ਬੱਚਿਆਂ ਨੂੰ ਗੁਰਮਤ ਨਾਲ ਜੋੜਿਆ ਜਾ ਰਿਹਾ ਹੈ, ਬੱਚੇ ਗੁਰਮਤ ਵਿੱਦਿਆ ਲੈ ਰਹੇ ਨੇ, ਇੱਥੇ ਬੱਚੇ ਕੀਰਤਨ ਸਿੱਖ ਰਹੇ ਨੇ। ਹਿੰਦੁਸਤਾਨ ਦੇ ਵਿੱਚ
ਜਿੰਨੇ ਵੀ ਕੀਰਤਨੀਏ ਨੇ ਗੁਰੂ ਘਰ ਦੇ ਵਿੱਚ ਲੱਗੇ ਨੇ, ਹਰਿਮੰਦਰ ਸਾਹਿਬ ਕੀਰਤਨ ਕਰ ਰਹੇ ਨੇ, 90% ਕੀਰਤਨੀ ਜਥੇ ਇੱਥੋਂ ਸਿੱਖ ਕੇ ਗਏ ਨੇ। ਇਸ ਤੋਂ ਇਲਾਵਾ ਇੱਥੇ ਗੁਰੂ ਸਾਹਿਬ ਦੀਆਂ ਪੁਰਾਤਨ ਬੀੜਾਂ ਹਨ, ਉਹ ਜਿਹੜੀਆਂ ਬੀੜਾਂ ਨੇ ਤਕਰੀਬਨ 23-24 ਦੇ ਕਰੀਬ ਪੁਰਾਤਨ ਬੀੜਾਂ ਹਨ, ਜਿਹੜੇ ਸੁਨਹਿਰੀ ਅੱਖਰਾਂ ਨਾਲ ਲਿਖੀਆਂ ਹੋਈਆਂ ਹਨ। ਹੋਰ ਤਾਂਤੀ ਸਾਜ ਨੇ ਇਸ ਅਦਾਰੇ ਵਿੱਚ, ਬੜੀ ਗੁਰੂ ਸਾਹਿਬ ਦੀ ਬਖਸ਼ਿਸ਼ ਆ, ਇਹ ਲੋਕ ਬਹੁਤ ਮਿਹਨਤ ਕਰ ਰਹੇ ਨੇ ਅਤੇ ਬੱਚਿਆਂ ਨੂੰ ਪੂਰੀ ਸਿੱਖਿਆ ਦੇ ਕੇ, ਚੰਗੇ ਢੰਗ ਨਾਲ ਸਿੱਖਿਆ ਦੇ ਕੇ ਸਿੱਖੀ ਦੇ ਵਿੱਚ ਅਤੇ ਕੀਰਤਨ ਦੇ ਵਿੱਚ, ਅਤੇ ਇਸ ਤੋਂ ਇਲਾਵਾ ਬਾਕੀ ਸਾਰੇ ਸਬਜੈਕਟ ਦੇ ਵਿੱਚ ਬੱਚਿਆਂ ਨੂੰ ਪੂਰੀ ਸਿੱਖਿਆ ਦੇ ਰਹੇ ਨੇ। ਧਰਮ ਦੇ ਖੇਤਰ 'ਚ ਧਰਮ ਪ੍ਰਚਾਰ ਕਮੇਟੀ ਤੁਸੀਂ ਬਣਾਈ ਆ, ਉਸ ਖੇਤਰ 'ਚ ਕੀ ਕਾਰਜ ਕਰ ਰਹੇ? ਜਿਹੜੀ ਅਸੀਂ ਧਰਮ ਪ੍ਰਚਾਰ ਕਮੇਟੀ ਬਣੀ ਹੈ, ਜਿਸ ਦੇ ਚੇਅਰਮੈਨ ਸਰਦਾਰ ਭਾਗ ਸਿੰਘ ਅਣਖੀ ਹੈ, ਉਹਦੇ ਨਾਲ ਪ੍ਰੋਫੈਸਰ ਹਰੀ ਸਿੰਘ ਜੀ, ਪ੍ਰੋਫੈਸਰ ਵਰਿਆਮ ਸਿੰਘ ਜੀ ਬੜੇ ਤਤਪਰ ਹੋ ਕੇ, ਹੁਣ ਤੱਕ ਇਹਨਾਂ ਨੇ 46-47 ਪਿੰਡਾਂ 'ਚ ਜਾ ਕੇ ਬੱਚਿਆਂ ਨੂੰ ਨਾਲ ਲਿਜਾ ਕੇ ਪਿੰਡਾਂ ਵਿੱਚ ਜਾ ਕੇ ਕੀਰਤਨ ਕਰਾਇਆ, ਬੱਚਿਆਂ ਨੂੰ ਜਾ ਕੇ ਸਿੱਖੀ ਨਾਲ ਜੋੜਿਆ, ਬੱਚਿਆਂ ਨੂੰ ਜਾ ਕੇ ਉੱਥੇ ਲੋਕਾਂ ਨੂੰ ਅੰਮ੍ਰਿਤ ਪਾਨ ਕਰਾਇਆ। ਮੈਂ ਸਮਝਦਾ ਇਸ ਤੋਂ ਚੰਗਾ ਹੋਰ ਉਪਰਾਲਾ ਕੋਈ ਨਹੀਂ ਹੋ ਸਕਦਾ। ਸਰਦਾਰ ਨਰਮਲ ਸਿੰਘ ਜੀ, ਇੱਕ ਅੱਜ ਦੀ ਬੜੀ ਇੱਕ ਦੁਖਦ ਰਾਹ ਗਿਆ ਜਿਹੜੀ ਮੈਂ ਆਪ ਜੀ ਸਾਹਮਣੇ ਬਿਆਨ ਕਰਨ ਲੱਗਾ ਕਿ ਸਾਡੇ ਪੰਜਾਬ ਦੀ ਨੌਜਵਾਨ ਪਨੀਰੀ +2 ਕਰਕੇ ਸਮੁੱਚੀ ਵਿਦੇਸ਼ਾਂ ਵੱਲ ਜਾ ਰਹੀ ਹੈ। ਇਹ ਖਤਰਨਾਕ ਐਸਾ ਰੁਝਾਨ ਆ ਜਿਹਦੇ 'ਚ ਮਾਂ ਪਿਓ ਜ਼ਮੀਨਾਂ ਜਾਇਦਾਦਾਂ ਟਰੈਕਟਰ ਸਭ ਕੁਝ ਵੇਚ ਵੱਟ ਕੇ ਇਹ ਚਾਹੁੰਦੇ ਆ ਵੀ ਸਾਡਾ ਬੱਚਾ ਕਿਸੇ ਨਾ ਕਿਸੇ ਤਰੀਕੇ ਨਾਲ ਬਾਹਰਲੇ ਦੇਸ਼ ਚਲਿਆ ਜਾਵੇ। ਤੁਸੀਂ ਵਿਦੇਸ਼ਾਂ ਦੀ ਯਾਤਰਾ ਕਰਕੇ ਵੀ ਆਏ ਜੇ, ਸ਼ਾਇਦ ਉੱਥੇ ਸਟੂਡੈਂਟ ਨੂੰ ਮਿਲੇ ਵੀ ਹੋਵੋਗੇ, ਕੀ ਹੈ ਤੁਹਾਡਾ ਇਹਦੇ ਸਾਰੀ ਸਥਿਤੀ ਬਾਰੇ ਤੁਹਾਡੇ ਕੀ ਵਿਚਾਰ? ਮੈਂ 1 ਮਹੀਨਾ ਪਹਿਲਾਂ ਇੰਗਲੈਂਡ ਅਤੇ ਕਨੇਡਾ ਜਾ ਕੇ ਆਇਆ। ਮੈਨੂੰ ਟੋਰਾਂਟੋ ਜਾ ਕੇ ਦੇਖਿਆ ਕਿ ਜਿਹੜੇ ਬੱਚੇ ਇੱਥੋਂ +2 ਕਰਕੇ ਜਾਂਦੇ ਨੇ, ਉਹਨਾਂ ਦੀ ਇਹ ਸੋਚ ਹੁੰਦੀ ਆ ਕਿ ਅਸੀਂ ਉੱਥੇ ਸੈਟਲ ਹੋ ਜਾਵਾਂਗੇ। ਜੇ ਕਿਤੇ ਉੱਥੇ ਗੁਰਦੁਆਰਾ ਸਾਹਿਬ ਵਿੱਚ ਉਹਨਾਂ ਨੂੰ ਲੰਗਰ ਨਾ ਮਿਲੇ ਤਾਂ ਬੜੀ ਹੋਰ ਮੁਸ਼ਕਲ ਆਵੇ। ਸੋ ਮੈਂ ਉੱਥੇ ਬੱਚਿਆਂ ਨੂੰ ਸੜਕ ਦੇ ਉੱਤੇ, ਮੈਨੂੰ ਯਾਦ ਆ ਮੈਂ ਜਾ ਰਿਹਾ ਸੀ ਤਾਂ ਮੇਰੇ ਨਾਲ ਗੱਡੀ ਜਿਹੜਾ ਡਰਾਈਵ ਕਰ ਰਿਹਾ ਸੀ ਮੇਰਾ ਸਾਨੇਲਾਲ ਸੀ, ਉਹਨੇ ਮੈਨੂੰ ਕਿਹਾ ਡੈਡੀ ਦੇਖੋ ਇਹ 2 ਬੱਚੇ ਲੜਕੀਆਂ ਨੇ, ਯੰਗ ਬੱਚੇ ਨੇ, ਇਹ ਹੱਥ ਅੰਡ ਕੇ ਪੈਸੇ ਮੰਗ ਰਹੇ ਨੇ। ਬੜੀ ਸ਼ਰਮ ਆਉਂਦੀ ਆ ਜਦੋਂ ਸਾਡੇ ਸਿੱਖ ਬੱਚੇ ਸੜਕ 'ਤੇ ਮੰਗਦੇ ਨਜ਼ਰ ਆਉਣ, ਮੈਨੂੰ ਬੜਾ ਭੈੜਾ ਲੱਗਿਆ। ਮੈਂ ਕਿਹਾ ਕੀ ਕਾਰਨ ਆ? ਕਹਿੰਦੇ ਇਹਨਾਂ ਬੱਚਿਆਂ ਨੂੰ ਇੱਥੇ ਨੌਕਰੀ ਨਹੀਂ ਮਿਲਦੀ, ਜਿਨ੍ਹਾਂ ਨੂੰ ਨੌਕਰੀ ਨਹੀਂ ਮਿਲਦੀ ਉਹਨਾਂ ਵਾਸਤੇ ਰਹਿਣਾ ਬੜੀ ਮੁਸ਼ਕਲ ਆ, ਲੰਗਰ 'ਤੇ ਜਾ ਕੇ ਗੁਰਦੁਆਰਾ ਸਾਹਿਬ ਛਕ ਆਉਂਦੇ ਨੇ, ਪਰ ਫੀਸਾਂ ਦੇਣ ਨੂੰ ਰਹਿਣ ਵਾਸਤੇ ਉਹਨਾਂ ਵਾਸਤੇ ਬੜੀ ਪ੍ਰੋਬਲਮ ਆ। ਸੋ ਮੇਰੀ ਜਿੰਨੇ ਬੱਚੇ ਇੱਥੋਂ ਡਿਗਰੀ ਕਰਕੇ ਜਾਂਦੇ ਨੇ ਉਹ ਕਾਮਯਾਬ ਨੇ, ਜਿਹੜੇ +2 ਤੋਂ ਬਾਅਦ ਚਲੇ ਜਾਂਦੇ ਨੇ ਉਹ ਘੱਟ ਹੀ ਬੱਚੇ ਉੱਥੇ ਕਾਮਯਾਬ ਹਾਸਿਲ ਹਾਸਿਲ ਕਰਦੇ ਨੇ। ਸੋ ਮੇਰੀ ਸਮਝ ਕਹਿੰਦੀ ਆ ਕਿ ਜਿਹੜੇ ਬੱਚੇ ਇੱਥੋਂ +2 ਤੋਂ ਬਾਅਦ ਕੋਈ ਕਿੱਤਾ ਜਿਹਦੇ ਐਕਸਪਰਟ ਹੋ ਕੇ ਜਾਣ, ਜਿਵੇਂ ਕਾਰਪੈਂਟਰ ਆ, ਜਿਵੇਂ ਪਲੰਬਰ ਆ, ਜਿਵੇਂ ਲੁਹਾਰਾ ਕੰਮ ਹੈ, ਜਿਵੇਂ ਬਿਜਲੀ ਦਾ ਕੰਮ ਹੈ, ਅਗਰ ਬੱਚੇ ਇੱਥੋਂ ਸਕਿੱਲਡ ਹੋ ਕੇ ਜਾਣਗੇ ਉੱਥੇ ਜਾ ਕੇ ਉਹਨਾਂ ਨੂੰ ਚੰਗੀਆਂ ਜੋਬ ਮਿਲਣਗੀਆਂ। ਜਿਸ ਤਰ੍ਹਾਂ ਪਲੰਬਰਾਂ ਦੀ ਬੜੀ ਜੋ ਲੋੜ ਆ, ਪਲੰਬਰ ਬੱਚੇ ਜਿਹੜੇ ਸਿੱਖ ਕੇ ਗਏ ਨੇ ਉਹਨਾਂ ਨੂੰ ਬੜੀਆਂ ਚੰਗੀਆਂ ਨੌਕਰੀਆਂ ਮਿਲਦੀਆਂ ਨੇ, ਜਿਹੜੇ ਕਾਰਪੈਂਟਰ ਜਾਂਦੇ ਨੇ ਉਹਨਾਂ ਨੂੰ ਚੰਗੀ ਜੋਬ ਮਿਲਦੀ ਆ, ਪਰ ਜਿਹੜੇ ਬੱਚੇ ਕੁਝ ਨਹੀਂ ਸਿੱਖ ਕੇ ਜਾਂਦੇ, ਸਿਰਫ +2 ਕੀਤੀ ਆ ਉੱਥੇ ਜਾ ਕੇ ਉਹਨਾਂ ਨੂੰ, ਤਾਂ ਮੇਰੀ ਸਮਝ ਕਹਿੰਦੀ ਆ ਕਿ ਜਿਹੜਾ ਕਾਲਜਾਂ 'ਚ ਪੜ੍ਹਦੇ ਆ ਜਿਹੜੇ ਉਹ ਗੋਰੇ ਬੋਲਦੇ ਨੇ, ਇਹਨਾਂ ਨੂੰ ਉਹਦੀ ਸਮਝ ਵੀ ਨਹੀਂ ਲੱਗਦੀ ਕਿਵੇਂ ਪੂਰੇ ਕਰਕੇ ਆਉਂਦੇ ਆ ਗੁਰੂ ਜਾਨ ਦਾ। ਸੋ ਮੇਰੀ ਸਿੰਸੀਅਰ ਰਾਏ ਆ ਕਿ ਜਿੰਨੇ ਬੱਚੇ ਇੱਥੋਂ ਜਾਣ, ਕੋਈ ਨਾ ਕੋਈ ਡਿਗਰੀ ਹਾਸਿਲ ਕਰਕੇ ਜਾਣ ਜਾਂ ਸਕਿੱਲਡ ਹੋ ਕੇ ਜਾਣ, ਉਹ ਹੀ ਬੱਚੇ ਵਿਦੇਸ਼ਾਂ 'ਚ ਜਾਣੇ ਚਾਹੀਦੇ ਨੇ। ਚੀਫ ਸਾਹਿਬਾਨ ਵੱਲੋਂ ਇਹਦੇ ਪ੍ਰਤੀ ਕੋਈ ਹੁਕਮ ਹੋ ਗਿਆ? ਅਸੀਂ ਥੋੜ੍ਹੇ ਦਿਨ 2 ਮਹੀਨੇ ਪਹਿਲਾਂ ਸਰ ਪ੍ਰੋਫੈਸਰ ਹਰੀ ਸਿੰਘ ਦੀ ਗਾਈਡੈਂਸ ਨਾਲ ਅਸੀਂ ਇੱਕ ਸਕਿੱਲਡ ਡਿਵੈਲਪਮੈਂਟ ਦਾ ਖੋਲ੍ਹ ਰਹੇ ਹਾਂ,
200 ਬੱਚਿਆਂ ਦੀ ਅਸੀਂ ਸੈਂਕਸ਼ਨ ਲਈ ਆ ਤਰਨਤਾਰਨ ਸੀਕੇਡੀ ਕਾਲਜ ਵਿੱਚ ਸ਼ੁਰੂ ਕਰਾਂਗੇ। ਇੱਕ ਹਫ਼ਤੇ ਤੱਕ ਸਾਨੂੰ ਉਹਦੀ ਪ੍ਰੋਪਰ ਸੈਂਕਸ਼ਨ ਆ ਜਾਣੀ ਆ ਤੇ ਅਸੀਂ 200 ਬੱਚਿਆਂ ਨੂੰ ਵੱਖੋ ਵੱਖਰੇ ਕਿੱਤਿਆਂ ਦੇ ਉੱਤੇ ਟ੍ਰੇਨ ਕਰਾਂਗੇ। ਉਹ ਜਿਹੜੇ ਬੱਚੇ ਟ੍ਰੇਨ ਹੋ ਕੇ ਜਾਣਗੇ ਉਹਨਾਂ ਨੂੰ ਇੰਡੀਆ 'ਚ ਵੀ ਜੋਬ ਲੈ ਕੇ ਦਿਆਂਗੇ। ਜਿਹੜੇ ਬੱਚੇ ਬਾਹਰ ਜਾਣਗੇ ਉਹ ਵੀ ਟ੍ਰੇਨ ਹੋ ਕੇ ਜਾਣਗੇ, ਉੱਥੇ ਜਾ ਕੇ ਉਹ ਬਹੁਤ ਚੰਗੇ ਕਾਮਯਾਬ ਹੋਣਗੇ। ਸਰਦਾਰ ਗੋਬਿੰਦ ਸਿੰਘ ਜੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ 550 ਸਾਲਾਂ ਪੁਰਬ ਦੇ ਸੰਬੰਧ ਵਿੱਚ ਤੁਸੀਂ ਸੁਲਤਾਨਪੁਰ ਲੋਧੀ ਦੀ ਪਾਵਨ ਧਰਤੀ 'ਤੇ ਜੋ ਵਿਦਿਅਕ ਕਾਨਫਰੰਸ ਕਰ ਰਹੇ ਹੋ ਉਸ ਬਾਰੇ ਜ਼ਰਾ ਸੰਗਤਾਂ ਨਾਲ ਥੋੜ੍ਹੇ ਜਿਹਾ ਆਪਣੇ ਵਿਚਾਰ ਸਾਂਝੇ ਕਰੋ। ਅਸੀਂ ਸੁਲਤਾਨਪੁਰ ਲੋਧੀ ਵਿਖੇ ਗੁਰੂ ਨਾਨਕ ਸਾਹਿਬ ਦੇ 550 ਸਾਲਾਂ ਗੁਰਪੁਰਬ ਨੂੰ ਸਮਰਪਿਤ ਉੱਥੇ ਸਿੱਖ ਵਿਦਿਅਕ ਕਾਨਫਰੰਸ ਕਰਾ ਰਹੇ ਹਾਂ ਜਿਹੜੀ 8, 9 ਤੇ 10 ਤਰੀਕ ਨੂੰ ਹੋਏਗੀ। 8 ਤਰੀਕ ਨੂੰ ਨਗਰ ਕੀਰਤਨ ਕੱਢਿਆ ਜਾਏਗਾ, 9 ਤਰੀਕ ਨੂੰ ਸਾਡੇ ਵੱਖੋ ਵੱਖਰੇ ਪ੍ਰੋਗਰਾਮ ਨੇ, 10 ਤਰੀਕ ਨੂੰ ਕਾਨਫਰੰਸ ਕੀਤੀ ਜਾਏਗੀ। ਅਸੀਂ ਇਹ ਸਾਰਾ ਕੁਝ ਗੁਰੂ ਨਾਨਕ ਸਾਹਿਬ ਦੇ 550 ਸਾਲਾਂ ਗੁਰਪੁਰਬ ਨੂੰ ਸਮਰਪਿਤ ਹਨ। ਜਿਵੇਂ ਪਵਨ ਗੁਰੂ ਪਾਣੀ ਪਿਤਾ ਇਸ ਮਹਾਰਾਜ ਦੇ ਵਾਕ ਅਨੁਸਾਰ ਹੁਕਮ ਅਨੁਸਾਰ ਅਸੀਂ ਸਾਰਿਆਂ ਸਕੂਲਾਂ ਦੇ ਵਿੱਚ ਅਸੀਂ ਪਾਣੀ ਸੇਵ ਕਰ ਰਹੇ ਹਾਂ, ਪਾਣੀ ਬਾਦਸ਼ਾਹ ਦਾ ਪਾਣੀ ਸੇਵ ਕੀਤਾ, ਵੱਖੋ ਵੱਖਰੇ ਸਕੂਲਾਂ ਵਿੱਚ ਦਰਖਤ ਲਗਾਏ ਨੇ ਅਤੇ ਨਾਲ ਹੀ ਤੀਸਰਾ ਇਹ ਕਰ ਰਹੇ ਹਾਂ ਕਿ ਜਦੋਂ ਬੱਚੇ ਪੜ੍ਹਨ ਸਵੇਰੇ ਕਲਾਸ ਸ਼ੁਰੂ ਹੋਵੇ 11 ਵਾਰਾ ਮੂਲ ਮੰਤਰ ਦਾ ਪਾਠ ਕਰਕੇ ਅਤੇ ਟੀਚਰ ਕਲਾਸ ਸ਼ੁਰੂ ਕਰੇਗੀ। ਉਹਦੇ ਨਾਲ ਹੀ ਸਾਰਿਆਂ ਬੱਚਿਆਂ ਨੂੰ ਜਿੰਨੇ ਸਾਡੇ ਸਾਰਿਆਂ ਸਕੂਲਾਂ ਦੇ ਬੱਚੇ ਨੇ ਕੋਈ 50,000 ਬੱਚਾ ਉਹਨਾਂ ਨੂੰ ਸਾਰਿਆਂ ਨੇ ਪ੍ਰਣ ਕੀਤਾ ਇੱਕ ਸਟੇਜ 'ਤੇ ਬੈਠ ਕੇ ਕਿ ਸਾਰਿਆਂ ਨੇ ਜਪਜੀ ਸਾਹਿਬ ਕੰਠ ਕਰਨਾ। ਸੋ ਗੁਰੂ ਸਾਹਿਬ ਬਖਸ਼ਿਸ਼ ਕਰਨਗੇ, ਸਾਡੇ ਸਾਰੇ ਬੱਚੇ ਸਾਰੇ ਇੰਪਲਾਈ ਜਪਜੀ ਸਾਹਿਬ ਕੰਠ ਕਰਨਗੇ। ਸਰਦਾਰ ਜਗਨ ਸਿੰਘ ਜੀ ਬੜਾ ਬੜਾ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਚੀਫ ਖਾਲਸਾ ਦੀਵਾਨ ਦੀਆਂ ਗਤੀਵਿਧੀਆਂ, ਚੀਫ ਖਾਲਸਾ ਦੀਵਾਨ ਦੇ ਆਦੇਸ਼ ਅਤੇ ਆਪਣੀ ਵਿਦੇਸ਼ ਯਾਤਰਾ ਬਾਰੇ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ ਹਨ। ਬਹੁਤ ਬਹੁਤ ਤੁਹਾਡਾ ਸਟੂਡੀਓ 'ਚ ਆਉਣ 'ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।